everyone, welcome back to my YouTube channel. In today's video we are going to discuss about the WH family. It means WH questions in English. ਅੱਜ ਦੀ ਆਪਣੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ WH family ਬਾਰੇ ਗੱਲ ਕਰਾਂਗੀ. WH family means what, who, which, why, whose, whom, where, when and many more. ਸੋ ਮੋਸਟਲੀ ਜੋ ਕੁਐਸਚਨਸ ਨੇ ਇਹਨਾਂ ਨਾਲ ਸਟਾਰਟ ਹੁੰਦੇ ਆ, ਮੋਸਟਲੀ ਕੀ ਸਾਰੇ ਕੁਐਸਚਨਸ ਹੀ ਇਹਨਾਂ ਨਾਲ ਸਟਾਰਟ ਹੁੰਦੇ ਆ. ਵਟ ਇਜ਼ ਯੂਜ਼ਡ ਫॉर ਆਸਕਿੰਗ ਅਬਾਊਟ ਅ ਥਿੰਗ, ਜਿੱਥੇ ਤੁਸੀਂ ਕਿਸੇ ਚੀਜ਼ ਬਾਰੇ ਹੈ ਨਾ ਕੁਐਸਚਨ ਕਰਨਾ ਹੋਵੇ, ਲਾਈਕ ਵਟ ਇਜ਼ ਯੋਰ ਫੇਵਰੇਟ ਫਰੂਟ. ਐਂਡ ਦ ਸੈਕਿੰਡ ਵਨ ਇਜ਼ ਹੂ, ਆਸਕਿੰਗ ਅਬਾਊਟ ਅ ਪਰਸਨ, ਕਿਸੇ ਪਰਸਨ ਬਾਰੇ ਪੁੱਛਣਾ ਹੋਵੇ ਹੈ ਨਾ, ਐਜ਼ ਅ ਸਬਜੈਕਟ. ਪਰਸਨ ਨੂੰ ਉੱਥੇ ਸਬਜੈਕਟ ਦੇ ਤੌਰ 'ਤੇ ਹੋਵੇ ਤਾਂ ਉੱਥੇ ਤੁਸੀਂ ਹੂ ਯੂਜ਼ ਕਰੋਗੇ. ਹੂ ਇਜ਼ ਯੋਰ ਬੈਸਟ ਫਰੈਂਡ. ਪੰਜਾਬੀ 'ਚ ਕਹੀਏ ਵਟ ਦਾ ਮਤਲਬ ਹੁੰਦਾ ਕੀ, ਹੂ ਦਾ ਮਤਲਬ ਹੁੰਦਾ ਕੌਣ. ਐਂਡ ਹੂ ਕਦੇ ਵੀ ਨੋਨ ਲਿਵਿੰਗ ਦੇ ਲਈ ਨਹੀਂ ਯੂਜ਼ ਹੋਏਗਾ, ਪਰਸਨ ਦੇ ਲਈ ਹੋਏਗਾ. ਨੈਕਸਟ ਇਜ਼ ਵਿਚ, ਆਸਕਿੰਗ ਅਬਾਊਟ ਐਨ ਆਪਸ਼ਨ ਔਰ ਅ ਚੋਇਸ. ਵਿਚ ਦਾ ਮਤਲਬ ਪੰਜਾਬੀ 'ਚ ਕਿਹੜਾ. ਵਿਚ ਇਜ਼ ਦ ਲਾਰਜੈਸਟ ਸਿਟੀ ਇਨ ਦ ਵਰਲਡ. ਐਂਡ ਵਾਈ, ਆਸਕਿੰਗ ਫॉर ਅ ਰੀਜ਼ਨ. ਮੋਸਟਲੀ ਤੁਹਾਡਾ ਰੀਜ਼ਨ ਦੇਣ ਦੇ ਲਈ ਆਪਾਂ ਪੁੱਛਦੇ ਹਾਂ ਵਾਈ. ਵਾਈ ਆਰ ਯੂ ਲੇਟ, ਵਾਈ ਪੀਪਲ ਆਰ ਮਾਈਗ੍ਰੇਟਿੰਗ. ਸੋ ਵਾਈ ਦਾ ਮਤਲਬ ਹੁੰਦਾ ਕਿਉਂ. ਹੂਜ਼ ਬੁੱਕ ਇਜ਼ ਦਿਸ. ਪੰਜਾਬੀ 'ਚ ਕੀ ਹੈ, ਹੂਜ਼ ਮਤਲਬ ਕਿਸ ਦਾ ਜਾਂ ਕਿਸ ਦੀ. ਠੀਕ ਹੈ, ਹੂਜ਼ ਬੁੱਕ ਇਜ਼ ਦਿਸ, ਇਹ ਬੁੱਕ ਕਿਸ ਦੀ ਹੈ. ਹੂਮ, ਆਸਕਿੰਗ ਅਬਾਊਟ ਅ ਪਰਸਨ ਹੂ ਇਜ਼ ਐਜ਼ ਅ object not subject. okay, ਕਿਸੇ ਪਰਸਨ ਬਾਰੇ ਪੁੱਛਣ ਲਈ ਐਜ਼ ਅ object. whom is he dating, ਉਹ ਕਿਸ ਨੂੰ ਡੇਟ ਕਰ ਰਿਹਾ ਹੈ. where, asking about a place, where can I obtain the book. where ਦਾ ਮਤਲਬ ਹੁੰਦਾ ਕਿੱਥੇ. when, asking about a time of an event or an activity. when do you wake up every day. when means ਕਦੋਂ. how, asking about a procedure or a method. how was your exam. so I hope you understand where to use what, who, which and other WH family or WH questions in English. Thank you so much.